ਨਾਨਕ ਸਿੰਘ ਦੀ ਕਹਾਣੀ ਝੰਡੂ ਦਾ ਬਾਕੀ ਦਾ ਭਾਗ। ਆਪਣੀ ਜ਼ਿੰਦਗੀ 'ਚ ਝੰਡੂ ਨੇ ਪਹਿਲੀ ਵਾਰਾਂ ਘਰ ਛੱਡਿਆ, ਪਰ ਘਰ ਦਾ ਮੋਹ ਨਾ ਛੱਡ ਸਕਿਆ। ਉਹ ਬਰਾਬਰ ਉਹਦੇ ਨਾਲ ਸੀ। ਆਗਿਆ ਰਾਮ ਦੇ ਨਾਲ ਹੀ ਝੰਡੂ ਨੁਸ਼ਹਿਰੇ ਚਲਾ ਆਇਆ। ਆਗਿਆ ਰਾਮ ਉਹਦਾ ਸਕਾ ਭਰਾ ਨਹੀਂ ਸੀ, ਪਰ ਫਿਰ ਵੀ ਮਾਂ ਤੋਂ ਵਿਛੜਨ ਲੱਗਿਆ ਝੰਡੂ ਨੂੰ ਆਗਿਆ ਰਾਮ ਸਕੇ ਭਰਾਵਾਂ ਤੋਂ ਘੱਟ ਨਹੀਂ ਸੀ ਜਾਪਿਆ। ਕਾਰਨ ਇਹ ਕਿ ਆਗਿਆ ਰਾਮ ਨੇ ਤੁਰਨ ਲੱਗਿਆਂ ਬਿਸ਼ਨੇ ਨੂੰ ਯਕੀਨ ਦਵਾਇਆ ਸੀ ਕਿ ਉਹ ਝੰਡੂ ਨੂੰ ਭਰਾਵਾਂ ਵਾਂਗ ਹੀ ਸਮਝੇਗਾ। ਜਨਮ ਭੂਮੀ ਛੱਡਣ ਲੱਗਿਆਂ ਝੰਡੂ ਦੇ ਦਿਲ ਨੂੰ ਜਿੰਨੀਆਂ ਚੀਸਾਂ ਪਈਆਂ, ਉਦੋਂ ਬਹੁਤਾ ਦੁੱਖ ਉਹਨੂੰ ਉਦੋਂ ਹੋਇਆ ਜਦੋਂ ਇੱਕ ਉੱਪਰੀ ਅਤੇ ਅਣਵੇਖੀ ਦੁਨੀਆ 'ਚ ਪੁੱਜਾ। ਸ਼ਹਿਰੀ ਸਾਊਆਂ 'ਚ ਜੇ ਕੋਈ ਨਵਾਂ ਪੇਂਡੂ ਆ ਫਸੇ ਤਾਂ ਉਸ ਵਿਚਾਰੇ ਦੀ ਹਾਲਤ ਬੜੀ ਤਰਸਯੋਗ ਹੁੰਦੀ ਹੈ। ਝੰਡੂ ਨਾਲ ਵੀ ਇਹੋ ਵਾਪਰੀ। ਛਾਉਣੀ ਦੇ ਨਿਗੂਣੇ ਗੱਭਰੂਆਂ ਨਾਲੋਂ ਝੰਡੂ ਦਾ ਡਿਉੜਾ ਕੱਦ, ਤੇੜ ਖੱਦਰ ਦੀ ਗਿੱਟ, ਕੱਜਵੀਂ ਤਹਿਮਤ, ਲੰਮੀ ਪੈਰੀ ਬੁੱਥੀ ਵਾਲੀ ਬੇਡੋਲ ਜੁੱਤੀ, ਗਲ 'ਚ ਫਰਗਲ ਜਿਹਾ ਝੱਗਾ ਅਤੇ ਸਿਰ 'ਤੇ ਪਟਕਾ, ਫੈਸ਼ਨ ਖਾਸੇ ਦੀ ਮੋਟੀ ਪੱਗ। ਚਿਹਰਾ ਉਹਦਾ ਉਂਜੀ ਲਮੂਤਰਾ ਅਤੇ ਸਿਰ ਘੋਣ ਮੋਣ ਸੀ, ਜਿਹੜਾ ਵੇਖੇ ਉਹਦਾ ਹਾਸਾ ਰੋਕਿਆ ਨਾ ਰੁਕੇ। ਨੁਸ਼ਹਿਰੇ ਪਹੁੰਚ ਕੇ ਪਹਿਲੇ ਦਿਨ ਉਹਦੀ ਪ੍ਰਾਹੁਣਿਆਂ ਵਰਗੀ ਖਾਤਰ ਹੋਈ। ਦੋਵੇਂ ਡੰਗ ਉਹਨੂੰ ਰੋਟੀ ਖਾਣ ਲਈ ਘਰੋਂ ਸੱਦਾ ਆਇਆ ਅਤੇ ਰਾਤ ਨੂੰ ਦੁੱਧ ਦਾ ਗਲਾਸ ਵੀ ਮਿਲ ਗਿਆ। ਝੰਡੂ ਨੇ ਇਹ ਤੋਂ ਅਨੁਮਾਨ ਲਾਇਆ ਕਿ ਪਰਦੇਸ ਕੋਈ ਐਡੀ ਬੁਰੀ ਚੀਜ਼ ਨਹੀਂ, ਪਰ ਦੂਜੇ ਦਿਨ ਹੀ ਉਹਦੀ ਰੋਟੀ ਦਾ ਪ੍ਰਬੰਧ ਤੰਦੂਰ 'ਤੇ ਕਰ ਦਿੱਤਾ ਗਿਆ ਅਤੇ ਸੌਣ ਲਈ ਹੱਟੀ ਦੇ ਵਰਾਂਡੇ ਦੀ ਇੱਕ ਨੁੱਕਰ ਸੌਂਪੀ ਗਈ। ਝੰਡੂ ਨੂੰ ਪਰਦੇਸ ਕੁਝ ਔਖੇਰਾ ਜਿਹਾ ਜਾਪਣ ਲੱਗਾ। ਸਾਰਾ ਦਿਨ ਹੱਟੀ ਉੱਤੇ ਗਾਹਕਾਂ ਦੀ ਭੀੜ ਲੱਗੀ ਰਹਿੰਦੀ ਅਤੇ ਚਾਚਾ ਭਾਨੂੰ, ਜਿਹਨੂੰ ਉਹ ਨਿੱਕੇ ਹੁੰਦਿਆਂ ਮੈਲੀ ਧੋਤੀ ਨਾਲ ਇੱਕ ਮਾੜੂਏ ਜਿਹੇ ਪੇਂਡੂ ਖੱਤਰੀ ਦੀ ਸ਼ਕਲ 'ਚ ਵੇਖਿਆ ਕਰਦਾ ਸੀ, ਅੱਜ ਸੇਠ ਭਾਨੇ ਸ਼ਾਹ ਦੇ ਰੂਪ ਵਿੱਚ ਗੋਗੜ ਢਿਲਕਾਈ ਗੱਦੀ 'ਤੇ ਬੈਠਾ ਦਿਖਾਈ ਦਿੰਦਾ। ਹੱਟੀ ਵਿੱਚ ਮਾਲ ਦਾ ਕੋਈ ਪਾਰਾਵਾਰ ਨਹੀਂ ਸੀ। ਇਸ ਤੋਂ ਛੁੱਟ ਕਈ ਗੋਦਾਮ ਭਰੇ ਪਏ ਸਨ। ਲੇਖੇ ਜੋਖੇ ਵਾਲੇ ਮੁਨੀਮ ਵੱਖਰੇ ਅਤੇ ਸੌਦਾ ਕੱਢਣ ਬੰਨਣ ਵਾਲੇ ਨੌਕਰ ਵੱਖਰੇ। ਵੇਖ ਵੇਖ ਕੇ ਝੰਡੂ ਦੇ ਦਿਲ 'ਚ ਕਾਤੀਆਂ ਫਿਰਦੀਆਂ। ਸਵੇਰ ਤੋਂ ਰਾਤ ਤੀਕ ਝੰਡੂ ਹੱਟੀ ਦੀ ਇੱਕ ਨੁੱਕਰੇ ਬੈਠਾ ਇਹ ਰੌਣਕ ਮੇਲਾ ਵੇਖਦਾ ਅਤੇ ਨਾਲੋਂ ਨਾਲ ਕਈ ਤਰ੍ਹਾਂ ਦੀਆਂ ਸੋਚਾਂ ਵਿਚਾਰਾਂ 'ਚ ਡੁੱਬਿਆ ਰਹਿੰਦਾ ਸੀ। ਕਦੀ ਮੈਂ ਵੀ ਇਸ ਤਰ੍ਹਾਂ ਗੱਦੀ 'ਤੇ ਬੈਠ ਕੇ ਹੁਕਮ ਚਲਾਵਾਂਗਾ। ਗਾਹਕਾਂ ਦੀ ਭੀੜ ਜਿਹੜੀ ਇੱਥੇ ਚਾਂਦੀ ਦਾ ਮੀਂਹ ਵਰਾ ਰਹੀ ਹੈ, ਕਦੀ ਮੇਰੇ ਉੱਤੇ ਵੀ ਵਰਾਏਗੀ? ਭਲਾ ਵੇਖੀਏ ਮੈਨੂੰ ਕਿਹੜਾ ਕੰਮ ਸੌਂਪਦੇ ਨੇ। ਕੀ ਵੱਡੀ ਗੱਲ ਹੈ ਜੋ 1500 ਦੀ ਪੂੰਜੀ ਦੇ ਕੇ ਹੱਟੀ ਪਾ ਦੇਣ? ਪਰ ਇਹਦੇ ਨਾਲ ਹੀ ਆਗਿਆ ਰਾਮ ਦੀ ਉਦਣ ਵਾਲੀ ਗੱਲ ਉਹਨੂੰ ਕੰਬਾ ਛੇੜ ਦਿੰਦੀ। ਇੱਕ ਗੁਮਾਸ਼ਤੇ ਦਾ ਮਕਾਨ ਕੁਰਕ, ਫਿਰ ਸੋਚਦਾ ਸ਼ਾਇਦ ਦੁਕਾਨ 'ਤੇ ਕੰਮ 'ਤੇ ਹੀ ਲਾ ਲੈਣ, ਫਿਰ ਵੀ ਚੰਗਾ ਰਹੇਗਾ। ਪਹਿਲਾ ਵਰਾ 6 ਮਹੀਨੇ ਕੰਮ ਦੀ ਵਾਕਫੀ ਕਰ ਲਵਾਂਗਾ, ਫਿਰ ਆਪੇ ਵੇਖੀ ਜਾਏਗੀ। ਅਤੇ ਮੈਂ ਕੋਈ ਇਹਨਾਂ ਨਾਲੋਂ ਘੱਟ ਅਕਲ ਦਾ ਮਾਲਕ ਹਾਂ? ਇਹ ਬੁੱਢਾ ਵੀ ਤਾਂ ਘਰੋਂ 3 ਕੱਪੜਿਆਂ ਨਾਲ ਆਇਆ ਅਤੇ ਮੈਂ ਵੀ 3 ਕੱਪੜਿਆਂ ਨਾਲ ਹੀ ਆਇਆ। ਇਹਨਾਂ ਨੇ 14,000 ਦਾ ਮਕਾਨ ਬਣਾਇਆ ਅਤੇ ਮੈਂ 14x28,000 ਦਾ ਬਣਾਵਾਂਗਾ। ਕੁੜਮਾਈ ਛੁੱਟ ਗਈ, ਚੰਗਾ ਹੋ ਗਿਆ, ਮਾਮੂਲੀ ਆਦਮੀ ਸਨ। ਕੀ ਮੈਨੂੰ ਵੀ ਆਗਿਆ ਰਾਮ ਵਾਂਗ ਕਿਸੇ ਰਾਏ ਬਹਾਦਰ ਦੀ ਲੜਕੀ ਨਹੀਂ ਜੁੜੇਗੀ? ਪੜ੍ਹਿਆ ਹੋਇਆ ਤਾਂ ਉਹ ਵੀ ਮੇਰੇ ਜਿੰਨਾ ਹੀ ਹੈ, ਥੋੜ੍ਹੇ ਜਿਹੇ ਲੰਡੇ ਅਤੇ ਥੋੜ੍ਹਾ ਜਿਹਾ ਉਰਦੂ। 4-5 ਦਿਨ ਹੋਰ ਲੰਘ ਗਏ, ਝੰਡੂ ਦੀ ਉਹ ਆਸ ਪੂਰੀ ਨਾ ਹੋਈ ਕਿ ਆਗਿਆ ਰਾਮ ਪਰਦੇਸ ਵਿੱਚ ਉਹਨੂੰ ਕਦੇ ਉਦਾਸ ਨਹੀਂ ਹੋਣ ਦਏਗਾ। ਪਹਿਲੇ ਦਿਨ ਤੋਂ ਬਾਅਦ ਝੰਡੂ ਨੇ ਉਹਦੀ ਸ਼ਕਲ ਬਹੁਤ ਘੱਟ ਵੇਖੀ। ਜੇ ਕਦੇ ਆਮੋ ਸਾਹਮਣੇ ਹੁੰਦੇ ਵੀ ਤਾਂ ਆਗਿਆ ਰਾਮ ਕੰਮ ਦੀ ਕਾਹਲੀ 'ਚ ਬੇਧਿਆਨ ਲੰਘ ਜਾਂਦਾ ਅਤੇ ਝੰਡੂ ਦੇ ਦਿਲ 'ਚ ਖਿੱਝ ਹੀ ਆਉਣ ਲੱਗੀ। ਪਹਿਲਾਂ ਤਾਂ ਸੰਗਦਾ ਰਿਹਾ, ਪਰ ਅਖੀਰ ਦਿਲ ਪੱਕਾ ਕਰਕੇ ਉਹਨੇ ਆਗਿਆ ਰਾਮ ਨੂੰ ਆਖ ਹੀ ਦਿੱਤਾ, ਵਿਹਲਾ ਬੈਠਾ ਬੈਠਾ ਮੈਂ ਕਾਹਲਾ ਪੈ ਗਿਆ, ਕਿਸੇ ਕੰਮ ਲਾਓ। ਆਗਿਆ ਰਾਮ 2-3 ਦਿਨ ਅੱਜ ਭਲਕ ਕਰਦਾ ਰਿਹਾ ਅਤੇ ਅਖੀਰ ਉਸ ਲਈ ਕੰਮ ਦਾ ਪ੍ਰਬੰਧ ਹੋ ਹੀ ਗਿਆ।
ਆਗਿਆ ਰਾਮ ਨੇ ਝੰਡੂ ਨੂੰ ਬੜੇ ਫਖਰ ਨਾਲ ਖੁਸ਼ਖਬਰੀ ਸੁਣਾਈ। ਲੈ ਝੰਡੂ, ਤੇਰਾ ਕੰਮ ਬਣ ਹੀ ਗਿਆ। ਆਖਰ ਇੱਕ ਮਜ਼ਦੂਰ ਨੂੰ ਤੇਰੇ ਬਦਲੇ ਜਵਾਬ ਦੇਣਾ ਪਿਆ। ਭਾਈਆ ਤਾਂ ਮੰਨਦਾ ਨਹੀਂ ਸੀ, ਪਰ ਮੈਂ ਆਖਿਆ ਉਸ ਵਿਚਾਰੀ ਨੂੰ ਮੈਂ ਸਿਰ 'ਤੇ ਚੁੱਕ ਕੇ ਲਿਆਂਦਾ। ਕੀ ਆਖੇਗਾ? ਜੇ ਤਗੜਾ ਹੋ ਕੇ ਕੰਮ ਕਰੇਗਾ ਤਾਂ ਧੇਲੀ 12 ਆਨੇ ਰੋਜ਼ ਦੇ ਤੂੰ ਛੱਡਦਾ ਨਹੀਂ, ਅਤੇ ਕਦੇ ਕਦੇ ਰੁਪਈਆ ਵੀ ਹੋ ਜਾਏ ਤਾਂ ਕੋਈ ਵੱਡੀ ਗੱਲ ਨਹੀਂ, ਪਰ ਕੰਮ ਹੈਗਾ ਹੀ ਜ਼ਰਾ ਮਿਹਨਤ ਦਾ। ਵੱਡੇ ਵੇਲੇ ਕਰਨੈਲ ਸਾਹਿਬ ਦੇ ਬੰਗਲੇ ਰਾਸ਼ਨ ਦੇਣ ਜਾਣਾ, ਬਹਿਰਾ ਤੇਰੇ ਨਾਲ ਹੀ ਹੋਏਗਾ, ਬਾਕੀ ਦੇ 5-10 ਬੰਗਲੇ ਵੀ ਤੁਹਾਨੂੰ ਵਿਖਾ ਦੇਗਾ। ਕਿੰਨਾ ਕੁ ਭਾਰ ਚੁੱਕ ਲੈਣਾ? ਅਤੇ ਆਗਿਆ ਰਾਮ ਨੇ ਉਹਨੂੰ ਸਿਰ ਤੋਂ ਪੈਰਾਂ 'ਤੇ ਕਿਸ ਤਰ੍ਹਾਂ ਵੇਖਿਆ ਜਿਵੇਂ ਮੰਡੀ 'ਚੋਂ ਭਾਰੂ ਖਰੀਦਣ ਲੱਗਿਆਂ ਕਸਾਈ ਵੇਖਦਾ ਹੈ। ਝੰਡੂ ਪਹਿਲਾਂ ਤਾਂ ਚੁੱਪ ਕਰਕੇ ਸਭ ਕੁਝ ਸੁਣਦਾ ਗਿਆ, ਪਰ ਉਹ ਭੈੜਾ ਨਹੀਂ ਸੀ ਪੈਣਾ ਚਾਹੁੰਦਾ। ਰੂਹ ਨਾਲ ਬੋਲਿਆ, ਚੁੱਕ ਲਵਾਂਗਾ ਜਿੰਨਾ ਹੋਏਗਾ। ਇਹ ਖੁਸ਼ਖਬਰੀ ਸੁਣਾ ਕੇ ਆਗਿਆ ਰਾਮ 'ਤੇ ਚਲਾ ਗਿਆ, ਪਰ ਝੰਡੂ ਮਾਨੋ ਲੱਕ ਤੋੜੀ ਜ਼ਮੀਨ 'ਚ ਧੱਸ ਗਿਆ। ਆਗਿਆ ਰਾਮ ਦੇ ਆਖੇ ਹੋਏ ਸ਼ਬਦ ਦੂਰੇ ਧੀਰੇ ਹੋ ਹੋ ਕੇ ਉਹਦੇ ਕੰਨਾਂ 'ਚ ਗੂੰਜ ਰਹੇ ਸੀ। ਕਿੰਨਾ ਕੁ ਭਾਰ ਚੁੱਕ ਲਏਗਾ? ਉਹ ਹੱਟੀ ਦੇ ਵਰਾਂਡੇ 'ਚ ਖਲੋਤਾ ਸੀ। ਸਾਹਮਣੇ ਇੱਕ ਪਾਂਡੀ ਪੌਣੇ 3 ਮਣਾਂ ਦੀ ਖੰਡ ਦੀ ਬੋਰੀ ਸਿਰ 'ਤੇ ਚੁੱਕੀ ਲੰਘਿਆ, ਅਤੇ ਜਦ ਤੋੜੀ ਉਹ ਅੱਖਾਂ ਤੋਂ ਓਹਲੇ ਨਾ ਹੋ ਗਿਆ, ਝੰਡੂ ਦੀ ਨਜ਼ਰ ਬਰਾਬਰ ਉਸ ਵੱਲ ਲੱਗੀ ਰਹੀ। ਉਹ ਪਾਂਡੀ ਦੇ ਸਰੀਰ ਦਾ, ਉਹਦੀ ਤਾਕਤ ਦਾ ਆਪਣੇ ਆਪ ਨਾਲ ਟਾਕਰਾ ਕਰਨ ਲੱਗਾ। ਉਹਨੇ ਆਪਣੀਆਂ ਬਾਹਾਂ ਨੂੰ, ਛਾਤੀ ਨੂੰ ਅਤੇ ਫਿਰ ਲੱਤਾਂ ਨੂੰ ਗਹੁ ਨਾਲ ਵੇਖਿਆ। ਹਰ ਮੁਕਾਬਲੇ 'ਚ ਆਪਣੇ ਆਪ ਨੂੰ ਪਾਂਡੀ ਨਾਲੋਂ ਘਟੀਆ ਖਿਆਲ ਕੀਤਾ। ਫਿਰ ਉਹ ਅੱਜ ਤੋਂ 2.5 ਵਰੇ ਪਹਿਲਾਂ ਦਾ ਟਾਕਰਾ ਕਰਦਾ ਹੋਇਆ ਆਪਣੇ ਜਿਸਮ ਨੂੰ ਜਾਚਣ ਲੱਗਾ। ਉਹਨੂੰ ਜਾਪਿਆ ਜਿਵੇਂ 2.5 ਵਰੇ ਪਹਿਲਾਂ ਤਾਂ ਝੰਡੂ ਮਰ ਚੁੱਕਾ ਅਤੇ ਹੁਣ ਹੈ ਸਿਰਫ ਉਹਦੀ ਲੋਥ ਮੱਤ। ਇੱਕ ਵਾਰੀ ਫਿਰ ਉਹਨੂੰ ਉਹ ਵਾਕ ਚੇਤੇ ਆਇਆ, ਕਿੰਨਾ ਕੁ ਭਾਰ ਚੁੱਕ ਲਏਗਾ? ਅਤੇ ਉਹ ਕੰਬ ਉੱਠਿਆ। ਉਹਦੇ ਅੰਦਰੋਂ ਅਭਿਮਾਨ ਭਰੀ ਆਵਾਜ਼ ਆਈ, ਮੈਂ ਮਰ ਜਾਵਾਂਗਾ ਪਰ ਇਹ ਕੰਮ ਨਹੀਂ ਕਰਾਂਗਾ। ਪਰ ਝੱਟ ਉਹਦੀਆਂ ਅੱਖਾਂ ਅੱਗੇ ਇੱਕ ਹੋਰ ਦ੍ਰਿਸ਼ ਆ ਗਿਆ। ਬੁੱਢੀ ਬਿਸ਼ਨੀ ਬੇਗਾਨੇ ਘਰਾਂ ਦੇ ਭਾਂਡੇ ਮਾਂਝ ਰਹੀ ਸੀ। ਉਹ ਫਿਰ ਕੰਬ ਉੱਠਿਆ ਅਤੇ ਉਹਦੇ ਅੰਦਰੋਂ ਅਭਿਮਾਨ ਭਰੀ ਆਵਾਜ਼ ਆਈ, ਮੈਂ ਭਾਵੇਂ ਮਰ ਜਾਵਾਂ ਪਰ ਮਾਂ ਨੂੰ ਮਜ਼ਦੂਰੀ ਨਹੀਂ ਕਰਨ ਦਿਆਂਗਾ। ਅੰਗ 4 ਦੂਜੀ ਸਵੇਰ ਝੰਡੂ ਦੇ ਸਿਰ 'ਤੇ ਇੱਕ ਟੋਭੇ ਜਿੱਡਾ ਟੋਕਰਾ ਚੁੱਕਿਆ ਹੋਇਆ ਸੀ ਅਤੇ ਉਸ 'ਚ ਬੋਤਲਾਂ, ਡੱਬਿਆਂ, ਪੈਕਟਾਂ ਅਤੇ ਲਿਫਾਫਿਆਂ ਦਾ ਅੰਬਾਰ ਲੱਗਾ ਸੀ ਅਤੇ ਟੋਕਰਾ ਦੋ ਆਦਮੀਆਂ ਨੇ ਹੱਥ ਪੁਆ ਕੇ ਉਹਦੇ ਸਿਰ 'ਤੇ ਮਸੇ ਮਸੇ ਟਿਕਾਇਆ ਸੀ। ਮਰਦਾਊ ਪੁਣੇ ਦੇ ਤਾਨ ਝੰਡੂ ਨੇ ਟੋਕਰਾ ਚੁੱਕ ਤਾਂ ਲਿਆ, ਪਰ ਉਹਨੂੰ ਨਹੀਂ ਸੀ ਪਤਾ ਕਿ ਇੰਨਾ ਭਾਰ ਚੁੱਕਣਾ ਉਹਦੀ ਤਾਕਤ ਤੋਂ ਬਾਹਰਾ ਹੋਏਗਾ। ਇਸ ਉੱਤੇ ਵਾਧੇ ਦੀ ਗੱਲ ਇਹ ਕਿ ਚੁੱਕਣ ਲੱਗਿਆ ਉਹਦੀ ਪੱਗ ਇੱਕ ਬੰਨੇ ਹੋ ਜਾਣ ਕਰਕੇ ਸਿਰ ਦਾ ਵਿਚਲਾ ਹਿੱਸਾ ਨੰਗਾ ਹੋ ਗਿਆ, ਪਰ ਟੋਕਰੇ ਨਾਲੋਂ ਵੀ 100 ਗੁਣਾ ਵਧੇਰੇ ਭਾਰ ਉਹਦੇ ਦਿਲ 'ਤੇ ਲੱਦਿਆ ਹੋਇਆ ਸੀ। ਇਹ ਸੀ ਅਪਮਾਨ ਦਾ ਭਾਰ। ਜਿੰਨੇ ਕਦਮ ਤੁਰਦਾ ਸੀ ਉਨੇ ਗੁਣਾ ਹੀ ਇਸ ਅਸਹਿ ਭਾਰ 'ਚ ਵਾਧਾ ਹੁੰਦਾ ਜਾਂਦਾ ਸੀ। ਅਤੇ ਅਪਮਾਨ ਵੀ ਕਿਹਨਾਂ ਲੋਕਾਂ ਦੇ ਹੱਥੋਂ? ਜਿਨ੍ਹਾਂ ਪਾਸੋਂ ਮਾਣ ਮਿਲਣ ਦੀ ਆਸ ਉੱਤੇ ਉਹ ਆਇਆ ਸੀ। ਅਤੇ ਟੋਕਰੇ ਦੇ ਜਿੰਦ ਕੱਢਣੇ ਭਾਰ ਹੇਠ ਡੋਲਦਾ ਹੋਇਆ ਝੰਡੂ ਦਾ ਸਰੀਰ ਸੜਕ 'ਤੇ ਤੁਰਿਆ ਜਾ ਰਿਹਾ ਸੀ, ਪਰ ਉਹਦਾ ਅੰਦਰਲਾ ਅੰਦਰ ਨਹੀਂ ਸੀ। ਜਿਹੜਾ ਧੂੰਆਂ ਉਹਦੇ ਅੰਦਰ ਉੱਦਣ ਜਿੱਦਣ ਆਗਿਆ ਰਾਮ ਦਾ ਉਹਦੇ ਘਰ ਆਇਆ ਸੀ, ਧੁਖਣਾ ਸ਼ੁਰੂ ਹੋਇਆ ਸੀ। ਇਸ ਵੇਲੇ ਪਹਿਲਾਂ ਲੰਬਾ ਬਣ ਕੇ ਅਤੇ ਲੰਬੇ ਤੋਂ ਬਾਅਦ ਭਿਆਨਕ ਜਵਾਲਾਮੁਖੀ ਬਣ ਕੇ ਉਹਦੇ ਹਿਰਦੇ ਨੂੰ ਮਸਾਣ ਬਣਾਈ ਚਲਾ ਜਾ ਰਿਹਾ ਸੀ। ਅੱਗੇ ਅੱਗੇ ਬਹਿਰਾ ਅਤੇ ਮਗਰ ਮਗਰ ਝੰਡੂ ਦੋਵੇਂ ਤੁਰੇ ਜਾ ਰਹੇ ਸਨ। 1 ਫਰਲਾਂਗ ਤੱਕ ਤਾਂ ਝੰਡੂ ਕਿਸੇ ਤਰ੍ਹਾਂ ਤੁਰਿਆ ਗਿਆ, ਪਰ ਇਸ ਤੋਂ ਅੱਗੇ ਕਦਮ ਪੁੱਟਣੇ ਉਸ ਲਈ ਔਖੇ ਹੋ ਗਏ। ਸਿਰ 'ਚੋਂ ਜਿਵੇਂ ਧੂੰਆਂ ਨਿਕਲ ਰਿਹਾ ਹੋਵੇ। ਗਿੱਚੀ ਕੜਕੀ ਕਿ ਕੜਕੀ, ਇਹ ਦੋਵੇਂ ਵੱਡੀ ਮੁਸੀਬਤ ਹੈ ਕਿ ਟੋਕਰਾ ਕਦੇ ਇੱਕ ਬੰਨ ਉੱਲਰ ਜਾਂਦਾ ਕਦੇ ਦੂਜੇ ਬੰਨੇ, ਅਤੇ ਉਹਦੀਆਂ ਲੱਤਾਂ ਲੜਖੜਾ ਰਹੀਆਂ ਸੀ। ਬਹਿਰਾ ਦੂਰ ਅਗਾਂਹ ਲੰਘ ਗਿਆ ਅਤੇ ਘੜੀ ਮੁੜੀ ਪਿਛਾਂ ਪਰਤ ਕੇ ਉਹਨੂੰ ਲਲਕਾਰ ਗਿਆ, ਅਬੇ ਸਾਲੇ ਪਾਉਂ ਮੇ ਰੱਸੀ ਤੋਂ ਨਹੀਂ ਬੰਦੀ ਹੋਈ, ਕਦਮ ਫੈਂਕੋ ਜ਼ਰਾ।
ਅਤੇ ਬਾਹਰੋਂ ਬਹਿਰੇ ਦੀਆਂ ਲਲਕਾਰਾਂ ਅਤੇ ਅੰਦਰੋਂ ਅਣਖ ਦੀਆਂ ਫਿਟਕਾਰਾਂ। ਝੰਡੂ ਸਾਰਾ ਜ਼ੋਰ ਲਾ ਰਿਹਾ ਸੀ। ਸੜਕ ਦੇ ਖੱਬੇ ਸੱਜੇ ਜਿਹੜਾ ਬੰਗਲਾ ਨੇੜੇ ਆਉਂਦਾ, ਝੰਡੂ ਦੀਆਂ ਨਜ਼ਰਾਂ ਉਸੇ 'ਤੇ ਗੱਡੀਆਂ ਜਾਂਦੀਆਂ। ਇਹੋ ਹੋਏਗਾ, ਪਰ ਕਰਨੈਲ ਸਾਹਿਬ ਦਾ ਬੰਗਲਾ ਅਜੇ ਖਬਰੇ ਕਿੱਡੀ ਕੁ ਦੂਰ ਸੀ। ਝੰਡੂ ਦੀ ਸਲਾਹ ਹੋਈ ਕਿ ਕੋਈ ਟੋਕਰਾ ਉਤਰਵਾ ਦੇਵੇ ਤਾਂ ਜ਼ਰਾ ਸਾਹ ਲੈ ਲਵੇ। ਬਹਿਰੇ ਨੂੰ ਆਖਣ ਦੀ ਉਹਦੀ ਹਿੰਮਤ ਨਹੀਂ ਸੀ, ਹੋਰ ਕੋਈ ਉਹਦਾ ਵਾਕਫ ਨਹੀਂ ਸੀ। ਉਪਰੇ ਨੂੰ ਕੀਕਣ ਆਖੇ, ਨਾਲੇ ਉਸ ਵਿੱਚ ਉਹਦੀ ਭਾਰੀ ਹੱਤਕ ਸੀ। ਅਖੀਰ ਜਦ 2 ਕੁ ਫਰਲਾਂਗ ਪੈਂਡਾ ਨਿਬੜ ਗਿਆ ਤਾਂ ਉਸ ਪਾਸੋਂ ਹੋਰ ਬਰਦਾਸ਼ਤ ਨਾ ਹੋ ਸਕਿਆ। ਉਹਨੇ ਬਹਿਰੇ ਨੂੰ ਆਵਾਜ਼ ਦਿੱਤੀ, ਕਿੰਨੀ ਕੁ ਦੂਰ ਜੇ ਬੰਗਲਾ? ਬਹਿਰਾ ਉਹਦੀ ਧੀਮੀ ਤੋਰ ਕਰਕੇ ਅੱਗੇ ਖਿਜਿਆ ਆਇਆ ਸੀ ਅਤੇ ਹੋਰ ਖਿਜ ਕੇ ਬੋਲਿਆ, ਅਬੇ ਜੰਗਲੀ ਭੂਤ, ਅਭੀ ਕਿਆ ਤੁਹਾਰਾ ਦਮ ਨਿਕਲਾ ਜਾਤਾ ਹੈ? ਬੰਗਲਾ ਅਭੀ ਬਹੁਤ ਦੂਰ ਹੈ, ਕਦਮ ਫੈਂਕੋ ਜਲਦੀ ਜਲਦੀ। ਅਤੇ ਉਹ ਮੂੰਹ 'ਚ ਸਿਗਰਟ ਧੁਖਾਈ ਆਪਣੇ ਧਿਆਨ ਤੁਰਨ ਲੱਗਾ। ਝੰਡੂ ਦੀਆਂ ਲੱਤਾਂ ਅਤੇ ਗਿੱਚੀ 'ਚ ਹੋਰ ਸਹਾਰਾ ਨਹੀਂ ਸੀ। ਉੱਤੋਂ ਬਹਿਰੇ ਦੀਆਂ ਸਾੜਵੀਆਂ ਗੱਲਾਂ ਦਾ ਦਿਲ ਕੀਤਾ ਟੋਕਰੇ ਨੂੰ ਪਟਕਾ ਕੇ ਸੜਕ 'ਤੇ ਮਾਰੇ। ਟਕੇ ਡਬਲ ਦਾ ਆਦਮੀ ਹੋ ਕੇ ਉਹਦੀ ਬੇਇੱਜ਼ਤੀ ਕਰ ਰਿਹਾ। ਪਰ ਝੱਟ ਮਾਂ ਦੀ ਤਸਵੀਰ ਉਹਦੀਆਂ ਅੱਖਾਂ ਅੱਗੇ ਫਿਰਨ ਲੱਗੀ, ਮਾਨੋ ਬੁੱਢੀ ਦੇ ਜੀਵਨ ਦੀਆਂ ਆਸਾਂ ਉਮੀਦਾਂ ਇਸੇ ਟੋਕਰੇ 'ਚ ਲੱਗੀਆਂ ਸਨ। ਉਹਨੇ ਸਾਰੇ ਜ਼ੋਰ ਨਾਲ ਟੋਕਰੇ ਨੂੰ ਦੋਵਾਂ ਬਾਹਾਂ ਉੱਤੇ ਸਿਰ ਤੋਂ ਉਚੇਰਾ ਚੁੱਕ ਲਿਆ ਤਾਂ ਜੋ ਗਿੱਚੀ ਦੀ ਥਕਾਵਟ ਰਤਾ ਦੂਰ ਹੋ ਸਕੇ। ਇਸੇ ਵੇਲੇ ਉਹਦਾ ਪੈਰ ਇੱਕ ਪੱਥਰ ਉੱਤੇ ਪੈ ਕੇ ਮਚਕੋੜ ਖਾ ਗਿਆ ਅਤੇ ਉਹ ਟੋਕਰੇ ਸਣੇ ਦਾੜ ਕਰਦਾ ਮੂੰਹ ਭਰਨੇ ਡਿੱਗ ਪਿਆ। ਸੱਟਾਂ ਨਾਲ ਉਹਦੇ ਗੋਡੇ 'ਤੇ ਮੱਥਾ ਲਹੂ ਲੁਹਾਣ ਹੋ ਗਏ। ਟੋਕਰੇ ਵਿਚਲੀਆਂ ਅੱਧ ਤੋਂ ਬਹੁਤੀਆਂ ਚੀਜ਼ਾਂ ਦਾ ਸੱਤਿਆਨਾਸ਼ ਹੋ ਗਿਆ। ਬਹਿਰਾ ਪਛਾਂਹ ਮੁੜਿਆ। ਝੰਡੂ ਅਜੇ ਉੱਠ ਕੇ ਆਪਣੇ ਆਪ ਨੂੰ ਸੰਭਾਲਣ ਨਹੀਂ ਲੱਗਾ ਸੀ ਕਿ ਬਹਿਰੇ ਦੀ ਇੱਕ ਵਦਾਣ ਵਰਗੀ ਧੌਲ ਨੇ ਉਹਨੂੰ ਫਿਰ ਡੇਗ ਦਿੱਤਾ। ਸੜਕ 'ਤੇ ਜਾਂਦੇ ਆਉਂਦੇ ਹੋਰ ਵੀ ਕਈ ਆਦਮੀ ਇਕੱਠੇ ਹੋ ਗਏ। ਥੋੜ੍ਹੇ ਚਿਰ ਵਿੱਚ ਉੱਥੇ ਮਦਾਰੀ ਦੇ ਮਜਮੇ ਜਿੰਨੀ ਭੀੜ ਜੁੜ ਗਈ, ਜਿਨ੍ਹਾਂ ਵਿੱਚੋਂ ਕਈ ਆਦਮੀ ਕਰਨੈਲ ਸਾਹਿਬ ਦੇ ਬਹਿਰੇ ਨੂੰ ਜਾਣਦੇ ਸੀ। ਉਹਨਾਂ ਵਿੱਚੋਂ ਕੁਛ ਤਾਂ ਡੁੱਲਿਆ ਹੋਇਆ ਸਮਾਨ ਇਕੱਠਾ ਕਰਨ ਲੱਗੇ ਅਤੇ ਬਾਕੀ ਮਜ਼ਦੂਰ ਉੱਤੇ ਗਾਲਾਂ ਧੌਲ ਧੱਪੇ ਦੀ ਵਿਛਾੜ ਕਰ ਰਹੇ ਸੀ। ਫੱਟਾਂ ਨਾਲ ਪੱਛਿਆ ਹੋਇਆ ਝੰਡੂ ਸੜਕ ਦੇ ਇੱਕ ਬੰਨੇ ਟਿਮੋ ਝੂਣਾ ਬੈਠਾ ਸੀ। ਉਹਦੇ ਜ਼ਖਮਾਂ ਉੱਤੇ ਮੱਖੀਆਂ ਭਿਣਕ ਰਹੀਆਂ ਸੀ, ਪਰ ਉਹਨੂੰ ਨਾ ਜ਼ਖਮਾਂ ਦਾ ਖਿਆਲ ਸੀ, ਨਾ ਮੱਖੀਆਂ ਦਾ ਅਤੇ ਨਾ ਹੀ ਇਸ ਘਟਨਾ ਦਾ। ਉਹਦੀਆਂ ਅੱਖਾਂ ਅੱਗੇ ਗੋਲ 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 ਚੱਕਰਾਂ 'ਚ ਕੁਛ ਫਿਰ ਰਿਹਾ ਸੀ। ਇਹਨਾਂ ਚੱਕਰਾਂ 'ਚ ਵੱਖੋ ਵੱਖ ਤਸਵੀਰਾਂ ਸੀ, ਸਭ ਤੋਂ ਪਹਿਲਾਂ ਮਾਂ ਦੀ, ਫਿਰ ਉਸ ਬਹਿਰੇ ਦੀ, ਫਿਰ ਕੋਈ ਹੋਰ। ਸਭ ਅਤੇ ਬਿਖਰੀਆਂ ਤਿੱਖਰੀਆਂ ਚੀਜ਼ਾਂ ਕਿਸੇ ਤਰ੍ਹਾਂ ਟੋਕਰੇ 'ਚ ਸਮੇਟ ਕੇ ਜਦ ਬਹਿਰਾ ਮੁੜ ਟੋਕਰਾ ਚੁਕਾਉਣ ਲਈ ਝੰਡੂ ਵੱਲ ਮੁੜਿਆ ਤਾਂ ਝੰਡੂ ਉੱਥੇ ਨਹੀਂ ਸੀ। ਬਥੇਰਾ ਢੂੰਡਿਆ, ਆਵਾਜ਼ਾਂ ਮਾਰੀਆਂ, ਪਰ ਉਹਦਾ ਕੋਈ ਪਤਾ ਨਹੀਂ ਸੀ। ਧੰਨਵਾਦ।